ਸਾਡਾ ਖੂਨਿਆ ਪੰਜਾਬੀ ਸਾਡੇ ਦੇਸ਼ ਵਿੱਚ ਮਿਲੇ ਬਲੋ ਅਣਖ ਦਾ ਮਿਨਰਲ ਅਣਖ ਦਾ ਮਿਨਰਲ ਮਿਲੇ ਸਾਡੇ ਦੇਸ਼ 'ਚ ਹੈ ਅਸੀਂ ਪੰਜਾਬੀ ਆ ਨਾਈਸ ਯਾਰ ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ ਹੋਪ ਸੋ ਸਾਰੇ ਜਾਣੇ ਬਿਲਕੁਲ ਠੀਕ ਹੋਵੋਗੇ ਅੱਜ ਦੀ ਵੀਡੀਓ ਵਿੱਚ ਰਾਈਟ ਕਰਨ ਜਾ ਰਹੇ ਹਾਂ ਬਾਈ ਬੈਂਜ ਸੌਂਗ ਬਾਏ ਅਵਨੀਤ ਬਰਾੜ ਬਾਈ ਲਿਖਿਆ ਗਾਇਆ ਕੰਪੋਜੀਸ਼ਨ ਸਾਰਾ ਕੁਝ ਅਵਨੀਤ ਬਰਾੜ ਬਾਈ ਦਾ ਹੀ ਆ ਮਿਊਜ਼ਿਕ ਹੈਗਾ ਵੈਂਪਰ ਕਰੇਜ਼ ਦਾ ਮਿਕਸ ਕੀਤਾ ਬਾਈ ਗਾਣਾ ਅਵਨੀਤ ਬਰਾੜ ਬਾਈ ਨੇ ਮਾਸਟਰ ਕੀਤਾ ਐਡਮ ਫੇਅਰ ਨੇ ਮਿਊਜ਼ਿਕ ਹੈਗਾ ਫਲੱਡਡ ਰੈਕਰਡਸ ਦਾ ਵੀਡੀਓ ਬਣਾਈ ਆ ਅਮਨਾ ਦਿਓਲ ਫਿਲਮਸ ਨੇ ਸੋ ਕਰਦੇ ਹਾਂ ਚੈੱਕ ਗਾਣਾ ਕਿਵੇਂ ਹੁੰਦਾ ਕਿਵੇਂ ਨਹੀਂ ਬਿਨਾਂ ਟਾਈਮ ਖਰਾਬ ਕੀਤੇ ਸ਼ੁਰੂ ਕਰਦੇ ਹਾਂ ਇਹਦੀ ਇਹ ਵੀਡੀਓ शाम दा कोई रख लो प्लान बिलो जिदन दा तके आ मैं हुसन तेरे नू सच मुक गया जिंदगी च चैन कहिंदी बैज विच आ जी मैनू लैन बेबी शाम दा कोई रख लो प्लान ओ देखी बिलो किते तू ना भाई दी वोकल किन्नी प्यारी लग रही है यार इथे हैना मुक गया जिंदगी च चैन कहिंदी बैज विच आ जी मैनू लैन बेबी शाम दा कोई रख लो प्लान ओ देखी बिलो किते तू ना नजर लवाली एवें मारदी ना जट किते पर चप वाली टकने नू बिलो तेनू सारा जग तरसे नी अग लाती शहर जिवें हुंदी आ दिवाली तेनू की मैं दसां बिलो करदा मैं की ऑन ऑफ वाइट जोड़े हुडी बिलो वी लॉन ਕਹਿੰਦੀ ਦੱਸ ਫਿਰ ਕੀ ਆ ਪਲੈਨ ਮੈਂ ਕਿਹਾ ਸ਼ੈਂਪੇਨ ਬਾਰ ਦੇ ਸਟੇਕ ਬਲੋ ਟੀ ਬੋਨ ਸਾਡੀ ਲਾਈਫ ਥੋੜੀ ਥੋੜੀ ਆ ਕ੍ਰਿਮੀਨਲ ਅੱਜ ਤਾਂ ਮੈਂ ਚਾਹੁੰਦਾ ਰੂਮ ਗਲਤੀ ਲਈ ਮਿਨਿਮਲ ਕਿ ਮੈਂ ਕਰਾਂ ਸਾਡਾ ਖੂਨ ਆ ਪੰਜਾਬੀ ਸਾਡੇ ਦੇਸ਼ ਵਿੱਚ ਮਿਲੇ ਬਲੋ ਅਣਖ ਦਾ ਮਿਨਰਲ ਵੈਲੀ ਅਣਖ ਦਾ ਮਿਨਰਲ ਮਿਲੇ ਸਾਡੇ ਦੇਸ਼ 'ਚ ਹੈ ਅਸੀਂ ਪੰਜਾਬੀ ਆ ਨਾਈਸ ਯਾਰ ਵਾਲੀ ਕਾਲ ਨਰਾਲੀ ਮੈਂ ਜਾਨ 21 ਸਾਲ ਮੁੰਡਾ ਪੂਰਾ ਹੈ ਜਵਾਨ ਕਾਲਾ ਜਾਦੂ ਹੋਰ ਸੋਹਣੀ ਕੁਨੇ ਲੱਗੇ ਸੱਚੀ ਰੂਹ ਮੇਰੀ ਲੈ ਗਏ ਤੇਰੇ ਨੇ ਇੱਥੇ ਦੇਖੋ ਬਈ ਕਿੰਨੀਆਂ ਚਾਬੀਆਂ ਪਈਆਂ ਉਹ ਨਾਈਸ ਯਾਰ ਇੰਨੀਆਂ ਘਰ ਆਇਆ ਬਾਈ ਕੋਲ ਦਿਖਾਇਆ ਗਿਆ ਵੀਡੀਓ ਦੇ ਵਿੱਚ ਬਿੱਲੋ ਜਿੱਦਣ ਦਾ ਤੱਕਿਆ ਮੈਂ ਹੁਸਨ ਤੇਰੇ ਨੂੰ ਸੱਚ ਮੁੱਕ ਗਿਆ ਜ਼ਿੰਦਗੀ ਚ ਚੈਨ ਬੈਜ ਵਿੱਚ ਆ ਜੀ ਮੈਨੂੰ ਇਹ ਗਾਣੇ 'ਚ ਬਾਈ ਦੀ ਵੋਕਲ ਬਹੁਤ ਜ਼ਿਆਦਾ ਪਿਆਰੀ ਲੱਗ ਰਹੀ ਆ ਗਾਇਆ ਬਹੁਤ ਸੋਹਣੇ ਤਰੀਕੇ ਨਾਲ ਬਾਈ ਨੇ ਗਾਣਾ ਮਿਊਜ਼ਿਕ ਵੀ ਸੋਹਣਾ ਗਾ ਓਵਰਆਲ ਵਾਈਬ ਬੜੀ ਪਿਆਰੀ ਹੈ ਯਾਰ ਗਾਣੇ ਦੀ ਸਾਰੀਆਂ ਚੀਜ਼ਾਂ ਮਿਲ ਕੇ ਹਨਾ ਵੀਡੀਓ ਮਿਊਜ਼ਿਕ ਲਿਰਿਕਸ ਸਾਰੀਆਂ ਚੀਜ਼ਾਂ ਮਿਲ ਕੇ ਨਾ ਪਿਆਰੀ ਵਾਈਬ ਕ੍ਰੀਏਟ ਕਰ ਰਹੀਆਂ ਸਵਾਦ ਆ ਰਿਹਾ ਸੋਨ ਦਾ ਸਾਰੀ ਪੂਰੀ ਬਿਲੋ ਕਰ ਤੂੰ ਡ੍ਰੀਮ ਲੈਣੀ 600 ਡਰੋਬ ਮਰਸੇਡੀ ਜਿਵੇਂ ਜੇਜ਼ੀ ਸ਼ਾਦੀ ਬਾਰੇ ਮੈਨੂੰ ਆਈ ਆ ਪਫਨੀ ਛੱਡ ਹਰੀ ਵਨ ਰਿੰਗ ਲੈ ਕੇ ਦੇਣੀ ਟਿਫਨੀ ਤੇਰੇ ਨਾਂ ਦੇ ਪਿੱਛੇ ਜੱਜੂਗਾ ਬਰਾੜ ਜੱਟ ਰੱਖ ਦਣੀ ਤਾੜ ਵਾਈਬ ਆਉਂਦੀ ਤੇ ਥੋ ਡਿਫਨੀ ਔਨ ਰੋਡ ਜਾਂ ਫਿਰ ਮਿਲਦੇ ਟਰੈਕ ਮੀ ਡਾਇਮੰਡ ਲੁੱਕ ਫਾਈਨ ਬੇਬੀ ਗਰਲ ਕਹਿੰਦੀ ਦਾ ਸਵੀ ਜਿਹਦੇ ਵਿੱਚ ਜੱਟਾ ਲੈਣਾ ਮੇਰਾ ਨਾਂ ਲੇਖਾਂ ਵਿੱਚ ਫੜੇ ਬਾਂ ਉਹੀ ਜਗ੍ਹਾ ਫਮੀ ਦਾ ਬੀ ਬਰਾਊਨ ਸ਼ੂਗਰ ਬੀ ਦੀ ਓਨਲੀ ਥਿੰਗ ਦੇ ਰਾਨੀ ਚਿੱਟੀ ਖੰਡ ਕਹਿੰਦੇ ਸੇਤ ਲਈ ਆਹਾਨੀ ਜੱਟ ਰਾਜਾ ਬਸ ਤੂੰ ਮੇਰੀ ਰਾਣੀ ਸਾਡੇ ਦਿਲ ਉੱਤੇ ਕਰ ਦੇ ਤੁਰੇ ਹੈ ਬੈਜ ਵਿੱਚ ਆ ਜੀ ਮੈਨੂੰ ਲੈਣ ਬੇਬੀ ਸ਼ਾਮ ਦਾ ਕੋਈ ਰੱਖ ਲੋ ਪਲੈਨ ਬਿੱਲੋ ਜਿੱਦਣ ਦਾ ਤੱਕਿਆ ਮੈਂ ਹੁਸਨ ਤੇਰੇ ਨੂੰ ਸੱਚ ਮੁੱਕ ਗਿਆ ਜ਼ਿੰਦਗੀ ਚ ਚੈਨ ਕਹਿੰਦੀ ਬੈਜ ਵਿੱਚ ਆ ਜੀ ਮੈਨੂੰ ਸ਼ਾਮ ਦਾ ਕੋਈ ਰੱਖ ਲੋ ਪਲੈ ਨਾ
ਨਾਈਸ ਯਾਰ, ਇੱਥੇ ਆਰਸੜੀ ਕਾਲੀ ਗਾਣਾ ਵੀ ਆ ਗਿਆ, ਜ਼ਰੂਰ ਚੈੱਕ ਕਰਿਓ ਬਾਈ। ਇਹ ਪਹਿਲਾ ਗਾਣਾ ਸੀਗਾ ਬਾਈ ਦਾ, ਉਹ ਵੀ ਬਹੁਤ ਸੋਹਣਾ ਸੀਗਾ। ਅਤੇ ਜੇ ਆਪਾਂ ਇਹ ਗਾਣੇ ਦੀ ਗੱਲ ਕਰੀਏ ਤਾਂ ਬਾਈ ਇਹ ਬਹੁਤ ਪਿਆਰਾ ਗਾਣਾ ਸੀ। ਇਹਨਾਂ ਦੋਨਾਂ ਗਾਣਿਆਂ ਦੀ ਜਿਹੜੀ ਵਾਈਬ ਆ ਗਈ ਉਹ ਬਹੁਤ ਡਿਫਰੈਂਟ ਆ, ਪਰ ਇੰਨੀ ਗੱਲ ਜ਼ਰੂਰ ਆ ਗਾਣੇ ਦੋਨੇ ਹੀ ਘੈਂਟ ਆ ਗਏ। ਜੇ ਚੱਕਵਾਂ ਸੋਨਾ ਤਾਂ ਪਹਿਲਾਂ ਵਾਲਾ ਵੀ ਸੁਣ ਸਕਦੇ ਹੋ ਤੁਸੀਂ, ਹੈ ਨਾ। ਆਹ ਜ਼ਰੂਰ ਚੈੱਕ ਕਰਿਓ ਬਾਈ, ਇਹ ਤੁਹਾਨੂੰ ਸਾਰਿਆਂ ਨੂੰ ਵੀ ਘੈਂਟ ਲੱਗੂਗਾ, ਹੈ ਨਾ, ਕਿਉਂਕਿ ਇਹ ਗਾਣਾ ਜਿਹੜਾ ਇਹ ਹਰੇਕ ਟਾਈਪ ਦਾ ਬੰਦਾ ਸੁਣ ਸਕਦਾ, ਹੈ ਨਾ, ਭਾਵੇਂ ਜਿਹੋ ਜਿਹੀ ਮਰਜ਼ੀ ਵਾਈਬ ਹੋਵੇ ਬੰਦੇ ਦੀ, ਕਿਉਂਕਿ ਇਹ ਗਾਣੇ ਹਰੇਕ ਨੂੰ ਹੀ ਪਸੰਦ ਆ ਜਾਂਦੇ ਹੈਗੇ ਕਿ ਬਾਈ ਸੋਹਣਾ ਸੀਗਾ ਕੰਮ। ਤੁਸੀਂ ਦੱਸੋ ਤੁਹਾਨੂੰ ਕਿਵੇਂ ਲੱਗਿਆ ਇਹ ਗਾਣਾ। ਮੈਨੂੰ ਬਾਈ ਦੀ ਵੋਕਲ ਬਹੁਤ ਵਧੀਆ ਲੱਗੀ ਇਹ ਗਾਣੇ ਦੇ ਵਿੱਚ, ਮਿਊਜ਼ਿਕ ਬਹੁਤ ਵਧੀਆ ਲੱਗਿਆ, ਲਿਰਿਕਸ ਬਹੁਤ ਵਧੀਆ ਲੱਗੇ, ਓਵਰਆਲ ਸਾਰਾ ਕੁਝ ਹੀ ਘੈਂਟ ਲੱਗਿਆ। ਵਾਈਬ ਸੋਹਣੀ ਸੀਗੀ ਗਾਣੇ ਦੀ, ਗੱਲਾਂ ਬਹੁਤ ਸੋਹਣੀਆਂ ਕੀਤੀਆਂ ਗਈਆਂ। ਇੱਕ ਚੀਜ਼ ਮੈਂ ਜ਼ਰੂਰ ਕਹਿਣੀ ਚਾਹੂੰਗਾ ਬਾਈ ਨੂੰ ਵੀ ਥੋੜ੍ਹੇ ਜਿਹੜੇ ਮੰਨ ਕੇ ਚੱਲੋ ਵੀ ਆਪਾਂ ਕਹਿ ਸਕਦੇ ਹਾਂ ਕਿ ਜਿਹੜੇ ਇੰਗਲਿਸ਼ ਦੇ ਸ਼ਬਦ ਹੈਗੇ, ਹੈ ਨਾ, ਉਹਨਾਂ ਨੂੰ ਥੋੜ੍ਹਾ ਜਿਹਾ ਘਟਾ ਕੇ ਥੋੜ੍ਹਾ ਜਿਹਾ ਆਪਣਾ ਪੰਜਾਬੀ ਟੱਚ ਹੈਗਾ ਉਹਨੂੰ ਵੱਧ ਰੱਖਿਆ ਜਾਵੇ, ਹੈ ਨਾ, ਪੰਜਾਬੀ ਸ਼ਬਦ ਜ਼ਿਆਦਾ ਵਰਤੇ ਜਾਣ। ਬਾਕੀ ਇਹ ਲਿੰਕ ਇਹ ਗਾਣੇ ਦਾ ਡਿਸਕ੍ਰਿਪਸ਼ਨ ਦੇ ਵਿੱਚ ਹੈਗਾ, ਕਿ ਦੂਜੇ ਗਾਣੇ ਦਾ ਮਰਸੜੀ ਕਾਲੀ ਗਾਣੇ ਦਾ ਵੀ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਪਾ ਦੂੰਗਾ ਮੈਂ। ਤੁਸੀਂ ਦੋਨੇ ਗਾਣੇ ਜ਼ਰੂਰ ਸੁਣਿਓ, ਇਹ ਤਾਂ ਜ਼ਰੂਰ ਸੁਣਿਓ ਬਾਈ, ਤੁਸੀਂ ਤੁਹਾਨੂੰ ਘੈਂਟ ਲੱਗੂਗਾ ਯਾਰ, ਤੁਹਾਨੂੰ ਮੈਂ ਪਰਸਨਲੀ ਕਹਿ ਰਿਹਾ ਇਹ ਗੱਲ। ਬਾਕੀ ਇਹੀ ਸੀਗੀ ਆਪਣੀ ਅੱਜ ਦੀ ਵੀਡੀਓ, ਜੇ ਵਧੀਆ ਲੱਗੀ ਲਾਈਕ ਕਰ ਦਿਓ, ਆਪਣੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਫੇਰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ, ਧੰਨਵਾਦ। So give me your mic without a wire. Sounds steadily, sounds steadily.